حالات، تو نے صرف ولادت کی بات کی ہے،
میں نے سیرت کا لفظ بول کے ولادت کی بات بھی کر دی ہے، سرکار کی ولادت کے ساتھ ساتھ مقصد عمل کی بات بھی کر دی، تو میری بات وزن میں زیادہ ہے، تیری بات وزن میں کم ہے۔ آقا دو عالم رحمت دو جہاں سرور کون و مکان صلی اللہ علیہ وسلم کی ولادت با سعادت کو ہم مانتے ہیں۔ دنیا میں کوئی ایسا انسان مسلمان تو چھوڑیے کافر بھی نہیں ملے گا جو آقا کی ولادت با سعادت کو نہ مانتا ہو۔ یعنی کہا تو نے تو وہ بات کی تھی جس کا دنیا میں کوئی منکر نہیں ہے، لہذا اس بات کو بھی دیکھ، میری بات جو آپ کی سیرت کے متعلق ہے اس کا دنیا میں آپ کو بہت لوگ منکر نظر آ سکتے ہیں، بڑے لوگ ہوں گے جو کہیں گے ہم نہیں مانتے، تو میں نے جو بات کی ہے وہ بات آقا کی شان کے لائق بھی تھی۔ پھر مجھے کہنے لگا یار تیری بات تو مجھے سمجھ آئی ہے لیکن اتنی بات سمجھ نہیں آئی۔ میں نے کہا کیا سمجھ نہیں آیا؟ کہتا ہے یہ سمجھ نہیں آئی، تو نے میلاد کو اگر مانا ہے سیرت کے ذمن میں، سیرت کے لفظ کے اندر، لیکن تو نے جھنڈیا تو نہیں لگائی، تو نے چراغا تو نہیں کیا، تو نے سجایا تو کچھ بھی نہیں ہے، نہ تو نے مسجد کو سجایا ہے، نہ تو نے بازار کو سجایا ہے۔ آدمی سرکیے ادھر جاؤ، چنگی ہے چل رہی ہے میں آخر لگا کہ یار گل لے تو کہتا ہے کہ سیرت کے لفظ دے وچ میلاد آ گیا ہے تے تو وقت سجایا تا کچھ بھی نہیں، گھر بار بھی نہیں سجایا، عشق دا دعویٰ تینوں بھی ہے، عشق دا دعویٰ مینوں بھی ہے، آقا دے نال پیار تینوں بھی ہے، رسول پاک صلی اللہ علیہ وسلم کے نام غلامی کی نسبت مینو بھی ہے۔ تے میرا دوست بھائی میں آخر لگا کہ یار مولوی گل سمجھ نہیں آئی، جس نو عقیدت ہے اس نے تے گھر بار سجایا ہے، تینو بھی اگر عقیدت آئی تے تو تے گھر بار نہیں سجایا بلکہ لوگوں نو سجاون تو روک دیتا ہے، اے گل تیری سمجھ تو بالا تر ہے۔ گل کا میں جواب عرض کروں گا کہ میں تینوں سمجھ آئے گا، ادھے دس میں کہ یار گل سننا، ایک بچہ پیدا ہویا نواب دے گھر، رانا صاحب دے گھر، خان صاحب دے، چودھری صاحب دے گھر، اس نے اپنے بچے دی ولادت تے انی طرح چھڑیاں بھی سجائیاں نے، انی طرح لائٹنگ بھی کیتی ہے، انی طرح بازار بھی سجائے نے، گھر نو بھی چمکایا تے چمکایا ہے، ادھے بالکل سجایا ہے، کیوں نہ کرے اونوں پتر رب نے دتا ہے تے پتر بھی کئی دھیاں تو بعد ملیا ہے تے او کیوں نہ گھر سجاوے۔ میں کیا پتا، ایک گل یاد رکھی، اہل سنت دیوبند والے آقا دے نال پیار رکھتے، انہاں دا دل تے دماغ حضور دی محبت دے نال معطر ہے۔ سرکار دو عالم رحمت دو جہاں صلی اللہ علیہ وسلم دے عقیدت دے نال اے لوگ تر چلدے نے۔ میں آکھیا بے انہاں لوگاں نے سوچیا یار اگر اساں وی آقا دی آمد تے چھڑیاں لا چھوڑیے، جشن منا کے سجا چھوڑیے، بازار تے گلیاں سج گئیاں جویں میرا بیلیا تے سونا آیا تے سج گئے گلیاں بازار نے، میں آکھیا تیری سوچ اتھوں رکھے اور میں دل دماغ دے اندر رسول پاک صلی اللہ علیہ وسلم دی محبت تے عقیدت تے الفت تے پیار موجزن ہے، اور انہاں لوگاں نے سوچیا یار جیویں ایک بندہ آم گیا اپنے پوتر دی خوشی تے جشن مناوے، اگر اساں نبی دی آمد تے وی کوئی جشن منائیے، اتا مطلب ہے کہ اساں نبی دی اس جشن نو عام لوگ آل رکھے، یار نبی آلہ ہے، اس دا میلاد بھی آلہ ہونا چاہیے،
ਨਬੀ ਬਾਲਾ ਹੈ, ਉਸਦਾ ਮਿਲਾਦ ਵੀ ਬਾਲਾ ਹੋਣਾ ਚਾਹੀਦਾ ਹੈ। ਨਬੀ ਅਜਮਲ ਤੇ ਅਮਰੀਅਮ ਤੇ ਅਕਰਮ ਤੇ ਅਫਜ਼ਲ ਹੈ, ਉਸਦਾ ਮਿਲਾਦ ਵੀ ਅਫਜ਼ਲ ਹੋਣਾ ਚਾਹੀਦਾ ਹੈ। ਇਹ ਆਮ ਲੋਕਾਂ ਦੀ ਤਰ੍ਹਾਂ ਨਬੀ ਦੀ ਵਿਲਾਦਤ ਦਾ ਜਸ਼ਨ ਤੇ ਇਹਤਮਾਮ ਮੈਂ ਨਹੀਂ ਕਰਦਾ, ਕਿਉਂ ਆਕਾ ਆਲਾ ਹੈ ਤੇ ਸਰਕਾਰ ਦਾ ਮਿਲਾਦ ਵੀ ਆਲਾ ਹੋਵੇ। ਤੁਸੀਂ ਆਪ ਸੋ ਮੌਲਵੀ ਦੀ ਗੱਲ ਮਤ ਪੁਛਾਈ ਅਲੇ ਗਈ, ਮਿਲਾਦ ਆਲਾ ਕਿਵੇਂ ਹੋ ਸੀ? ਮੈਂ ਕਿਹਾ ਉਹ ਮੈਂ ਦੱਸਣਾ, ਰਸੂਲ ਪਾਕ ਸੱਲੱਲਾਹੁ ਅਲੈਹਿ ਵਸੱਲਮ ਦਾ ਮਿਲਾਦ ਆਲਾ ਕਿਵੇਂ ਹੁੰਦਾ ਹੈ। ਮੇਰੀ ਕਿਤਾਬ ਨੇ ਕਿਤਾਬ ਬਣਾਇ ਫੌਜ਼ੁਲ ਮਕਾਨ ਫੀ ਖੁਲਫਾਏ ਪੀਰ ਸਿਆਲ, ਪੀਰ ਸਿਆਲ ਸਾਹਿਬ ਦੀ ਕਿਤਾਬਾਂ ਦੇ ਵਿੱਚ ਇੱਕ ਕਿਤਾਬ ਹੈ, ਉਸ ਦੀ ਜਿਲਦ 6 ਸਫਾ 221 ਦੇ ਵਿੱਚ ਲਿਖਿਆ ਹੋਇਆ ਹੈ ਕਿ ਇਹ ਸਭ ਸੇ ਬੜਾ ਮਿਲਾਦ ਇਹ ਹੈ ਕਿ ਸਰਕਾਰੇ ਦੋ ਆਲਮ ਰਹਿਮਤੇ ਦੋ ਜਹਾਂ ਸੱਲੱਲਾਹੁ ਅਲੈਹਿ ਵਸੱਲਮ ਕੀ ਸੁਨਨਤ ਕੋ ਆਪਣੇ ਵਜੂਦ ਪਰ ਸਜਾ ਲੈ। ਮੈਂ ਕਿਹਾ ਤੂੰ ਛੋਟੇ ਮਿਲਾਦ ਦੀ ਬਾਤ ਕੀਤੀ ਹੈ, ਜਿਵੇਂ ਦੁਨੀਆਂ ਦੇ ਬੱਚੇ ਪੈਦਾ ਹੋਣ ਤੇ ਲੋਕ ਖੁਸ਼ੀਆਂ ਮਨਾਉਂਦੇ, ਮੈਂ ਵੱਡੇ ਮਿਲਾਦ ਦੀ ਬਾਤ ਕੀਤੀ ਹੈ ਕਿ ਆਕਾ ਦੀ ਸੁਨਨਤ ਨੂੰ ਵਜੂਦ ਤੇ ਸਜਾ। ਮੇਰਾ ਮਿਲਾਦ ਆਕਾ ਦੇ ਸ਼ਾਇਆ ਦੇ ਸ਼ਾਨ ਹੈ, ਤੇਰਾ ਮਿਲਾਦ ਆਕਾ ਦੇ ਸ਼ਾਇਆ ਦੇ ਸ਼ਾਨ ਹੈ। ਚਲੋ ਇੱਕ ਮੈਂ ਸਵਾਲ ਕਰਦਾ, ਮੈਂ ਕਿਹਾ ਕੀ ਸਵਾਲ ਹੈ? ਉਹਦਾ ਕਿ ਯਾਰ ਤੂੰ ਮਿਲਾਦ ਨਾ ਮਨਾ, ਮੈਂ ਆਨਾ ਠੀਕ ਕਿ ਐ ਕਰ ਨਹੀਂ, ਲੇਕਿਨ ਇੱਕ ਕੰਮ ਤਾਂ ਕਰ ਲੈ। ਮੈਂ ਕਿਹਾ ਕਿਹੜਾ ਕੰਮ ਆਣਾ? ਜਿਹਨੇ ਵੀ ਤੂੰ ਸਾਕੇ ਨੂੰ ਈਦ ਆਖ ਲਓ ਤੇ ਚਲੋ, ਬਾਕੀ ਤੇਰੀ ਮੇਰੀ ਗੱਲ ਦਾ ਇਤਫਾਕ ਹੋ ਗਈ ਸੀ, ਸਰਕਾਰ ਦੀ ਆਮਦ ਈਦ ਹੈ। ਮੈਂ ਕਿਹਾ ਤੂੰ ਕਮਲਾ ਹੈ, ਤੈਨੂੰ ਮੇਰੇ ਅਕਾਬੇ ਦੀ ਕਿਤਾਬਾਂ ਦਾ ਪਤਾ ਨਹੀਂ ਹੈ, ਅਦਾ ਕਿਉਂ ਹੋਇਆ? ਮੈਂ ਕਿਹਾ ਚਾਹ ਹੁਰਮਾ ਤੇ ਮਿਲਾਦੁਲ ਨਬੀ ਹਜ਼ਰਤ ਹਕੀਮੁਲ ਉਮਤ ਮੌਲਾਨਾ ਅਸ਼ਰਫ ਅਲੀ ਥਾਨਵੀ ਰਹਿਮਤੁੱਲਾਹ ਅਲੈਹੀ ਉਹਨਾਂ ਆਪਣੀ ਇਸ ਕਿਤਾਬ ਦੇ ਵਿੱਚ ਇੱਕ ਗੱਲ ਦਰਜ ਕੀਤੀ ਹੈ। ਯਾਰ ਤੁਸੀਂ ਆਖਦੇ ਹੋ ਕਿ ਨਬੀ ਦੇ ਆਉਣ ਨੂੰ ਵੀ ਈਦ ਹੀ ਆ, ਹਜ਼ਰਤ ਫਰਮਾਇਦੇ ਸੁਣ ਲਓ, ਜਿਸ ਘੜੀ ਦੇ ਵਿੱਚ ਆਕਾ ਤਸ਼ਰੀਫ ਲੈ ਆਏ ਉਹ ਘੜੀ ਤੋਂ ਲੈਲਤੁਲ ਕਦਰ ਤੋਂ ਵੀ ਆਲਾ ਤੇ ਅਫਜ਼ਲ ਹੈ। ਇਸ ਵਕਤ ਕਿ ਲੈਲਤੁਲ ਕਦਰ ਦੀ ਘੜੀ ਨੂੰ ਅਜ਼ਮਤ ਕੁਰਾਨ ਦੀ ਵਜ੍ਹਾ ਤੋਂ ਮਿਲੀ ਹੈ, ਔਰ ਇਸ ਘੜੀ ਨੂੰ ਅਫਜ਼ਲ ਸਰਕਾਰ ਦੇ ਜਨਾਬ ਦੀ ਵਜ੍ਹਾ ਤੋਂ ਫਜ਼ੀਲਤ ਮਿਲੀ ਹੈ। ਔਰ ਇੱਕ ਯਾਦ ਰੱਖੀ, ਲੈਲਤੁਲ ਕਦਰ ਨੂੰ ਅਜ਼ਮਤਾਂ ਦੋ ਨੇ, ਇੱਕ ਅਜ਼ਮਤ ਆਕਾ ਦੀ ਵਜ੍ਹਾ ਤੋਂ ਹੈ, ਇੱਕ ਅਜ਼ਮਤ ਕੁਰਾਨ ਦੇ ਨਜ਼ੂਲ ਦੀ ਵਜ੍ਹਾ ਤੋਂ ਹੈ। ਮੈਂ ਕਿਹਾ ਲੈਲਤੁਲ ਕਦਰ ਕਿਆ? ਕਾਇਨਾਤ ਦਾ ਨਿਜ਼ਾਮ ਵੀ ਆਕਾ ਦੀ ਵਜ੍ਹਾ ਤੋਂ ਹੈ, ਆਕਾ ਨਾ ਹੋਵੇ ਹਾਂ ਤੇ ਕਾਇਨਾਤ ਨਾ ਬਣੇ ਹਾਂ। ਤੁਸੀਂ ਆਪ ਸੋ ਮੌਲਵੀ ਤੇਰੇ ਕੋਲ ਕਿਹੜੀ ਦਲੀਲ ਹੈ? ਮੈਂ ਕਿਹਾ ਮੈਨੂੰ ਮੇਰੇ ਪਿਓ ਨੇ ਦੱਸਿਆ, ਮੇਰੇ ਅੱਬਾ ਇਬਰਾਹੀਮ ਅਲੈਹਿਸ ਸਲਾਮ ਦੇ ਉਹ ਜੁਮਲੇ ਮੈਨੂੰ ਯਾਦ ਹੈ ਕਿ ਜਨਾਬੇ ਹਜ਼ਰਤ ਦੇ ਜਿਬਰੀਲੇ ਅਮੀਨ ਨੇ ਆ ਕੇ ਗੁਫ਼ਤਗੂ ਕੀਤੀ ਹੈ, ਕੈਫਾ ਅਰਫਤਾ ਮੁਹੰਮਦਨ ਵਲਮ ਅਕਲੁਕ ਹੋ, ਸੋਲਾ ਆਦਮ ਤੂੰ ਜੋ ਦੁਆ ਕਰਨਾ ਹੈ ਅਸਅਲੁਕ ਬਿਹੱਕੇ ਮੁਹੰਮਦ ਅਮ ਤਗਫਿਰ ਅਲੀ, ਕਿ ਮੈਂ ਅੱਲਾ ਆਪਣੇ ਨਬੀ ਆਖਰ ਜ਼ਮਾਨ ਮੁਹੰਮਦ ਅਰਬੀ ਸੱਲੱਲਾਹੁ ਅਲੈਹਿ ਵਸੱਲਮ ਦੇ ਸਦਕੇ ਮਾਫ ਚਾਹਾਂ। ਤੈਨੂੰ ਕਿਵੇਂ ਪਤਾ ਚੱਲਿਆ? ਅਸਾਂ ਤਾਂ ਅਜਾ ਮੁਹੰਮਦ ਅਰਬੀ ਸੱਲੱਲਾਹੁ ਅਲੈਹਿ ਵਸੱਲਮ ਨੂੰ ਪੈਦਾ ਨਹੀਂ ਕੀਤਾ। ਹਜ਼ਰਤ ਆਦਮ ਅਲੈਹਿ ਸਲਾਮ ਫਰਮਾਉਣ ਲੱਗੇ, ਯਾਰ ਗੱਲ ਇਹ ਜਿਸ ਵੇਲੇ ਮੈਨੂੰ ਰੱਬ ਨੇ ਬਣਾਇਆ ਹੈ, ਰਾਈ ਤਾਲਾ ਕਵਾ ਇਬਨ ਅਰਸ਼ ਮਕਤੂਬਨ ਲਾ ਇਲਾਹ ਇਲਾਹ ਮੁਹੰਮਦ ਰਸੂਲੁਲਲਾਹ, ਜਿਸ ਵੇਲੇ ਰੱਬ ਨੇ ਮੈਨੂੰ ਬਣਾਇਆ ਹੈ, ਮੈਂ ਅਰਸ਼ ਦੇ ਪਾਇਆ ਤੇ ਲਿਖਿਆ ਹੋਇਆ ਵੇਖਿਆ ਲਾ ਇਲਾਹ ਇਲਾਹ ਮੁਹੰਮਦ ਰਸੂਲੁਲਲਾਹ, ਬਸ ਮੈਨੂੰ ਗੱਲ ਸਮਝ ਆ ਗਈ, ਇਹ ਕੋਈ ਉੱਚੀ ਜ਼ਾਤ ਹੈ, ਇਹ ਕੋਈ ਆਲਾ ਤੇ ਅਲਫਾ ਜ਼ਾਤ ਹੈ, ਜਿਸ ਦੇ ਨਾਮੇ ਨਾਮੀ ਇਸ ਦੇ ਗਿਰਾਮੀ ਨੂੰ ਅੱਲਾ ਨੇ ਆਪਣੇ ਨਾਂ ਦੇ ਨਾਲ ਰਲਾਇਆ ਹੈ। ਅੱਲਾ ਦੇ ਪਾਕ ਪੈਗੰਬਰ ਹਜ਼ਰਤ ਆਦਮ ਅਲੈਹਿ ਸਲਾਮ ਨੂੰ ਫਰਿਸ਼ਤਾ ਆਖਣ ਲੱਗਾ, ਅੱਲਾ ਫਰਮਾਇਦਾ ਲਵਲਾ ਮੁਹੰਮਦ ਲਮਾ ਖਲਕਤ, ਸੋਹਣਾ ਆਦਮ ਅਗਰ ਉਹ ਨਹੋ ਮੈਨਾ ਤੇ ਤੁਹਾਨੂੰ ਵੀ ਪੈਦਾ ਨਾ ਕੀਤਾ ਜਾਵੇਗਾ। ਮੈਂ ਕਿਹਾ ਅੰਬੀਆ ਦੀ ਤਖਲੀਕ ਹਜ਼ੂਰ ਦੀ ਵਜ੍ਹਾ ਤੋਂ ਹੋਈ, ਤੇ ਮਤ ਲੈਲਤੁਲ ਕਦਰ ਦੀ ਅਜ਼ਮਤ ਵੀ ਤਾਂ ਹਜ਼ੂਰ ਦੀ ਵਜ੍ਹਾ ਤੋਂ ਹੋਈ। ਯਾਰ ਲੈਲਤੁਲ ਕਦਰ ਨੂੰ ਅਜ਼ਮਤ ਕੁਰਾਨ ਦੀ ਵਜ੍ਹਾ ਤੋਂ ਹੋਈ, ਤੇ ਇਸ ਘੜੀ ਨੂੰ ਵੇਖ ਜਿਹਦੇ ਵਿੱਚ ਆਕਾ ਤਸ਼ਰੀਫ ਲਾਇਆ ਹੈ, ਇਹ ਅੱਲਾ ਕਰੀਮ ਨੇ ਇਸ ਘੜੀ ਦਾ ਸ਼ਾਨ ਸਭ ਤੋਂ ਉੱਚਾ ਬਣਾਇਆ ਹੈ।
ਮੈਂ ਆਖਿਆ ਮੇਰੇ ਦੋਸਤ ਦਾ ਮੇਰੇ ਤੇ ਇਤਰਾਜ਼ ਹੈ ਕਿ ਮੌਲੀ ਸਾਹਿਬ ਤੂੰ ਕਿਸ ਨੂੰ ਈਦ ਮੰਨ ਲੈ, ਤੇਰਾ ਮੇਰਾ ਝਗੜਾ ਖਤਮ ਹੋ ਗਿਆ। ਮੈਂ ਆਖਿਆ ਯਾਰ ਈਦ ਉਲ ਫਿਤਰ ਆਉਂਦੀ ਹੈ, ਸੇਵੀਆਂ ਤੇ ਜਨਾਬ ਜੀ ਜਨਾਬ ਸ਼ੱਕਰ ਤੇ ਘਿਓ ਲੈ ਕੇ ਆਏ, ਲੋਕਾਂ ਸੇਵੀਆਂ ਵੀ ਜਨਾਬ ਬਣਾ ਲਈਆਂ, ਸੇਵੀਆਂ ਨੂੰ ਫੁੱਲ ਮਿਲਿਆ, ਆਟੇ ਦੀ ਸੇਵੀਆਂ ਬਣ ਗਈਆਂ, ਮੈਦੇ ਦੀ ਸੇਵੀਆਂ ਬਣ ਗਈਆਂ, ਕਿਲੋ ਸ਼ੱਕਰ ਦਾ ਵੀ ਆ ਗਿਆ, ਇੱਕ ਕਿਲੋ ਦੇਸੀ ਘਿਓ ਦਾ ਵੀ ਲੈ ਲਿਆ ਗਿਆ। ਖੈਰ ਪੂਰੇ ਟੱਬਰ ਨੂੰ ਸੇਵੀਆਂ ਬਣਾ ਕੇ ਖਵਾਈਆਂ ਨੇ। ਜਿਸ ਵੇਲੇ ਸ਼ਾਮ ਹੋ ਗਈ, ਜਿਸ ਵੇਲੇ ਸੂਰਜ ਗਰੂਬ ਹੋ ਗਿਆ, ਉਸ ਵੇਲੇ ਈਦ ਖਤਮ ਹੋ ਗਈ। ਮੈਂ ਕਿਹਾ ਬਕਰਾ ਈਦ ਆ ਗਈ। ਬਕਰਾ ਈਦ ਦੇ ਆਵਣ ਦੇ ਨਾਲ ਦੋ ਦਿਨ ਤਰੇ ਦਿਨ ਬੰਦਾ ਪੂਰ ਖੁਸ਼ ਰਿਹਾ। ਜਿਸ ਵੇਲੇ ਤੀਆ ਦਿਨ ਦਾ ਸੂਰਜ ਗਰੂਬ ਹੋਇਆ, ਉਸ ਵੇਲੇ ਈਦ ਦੀ ਖੁਸ਼ੀ ਖਤਮ ਹੋ ਗਈ। ਮੈਂ ਗੱਲ ਸੁਣੀ, ਈਦ ਦੀ ਖੁਸ਼ੀ ਘੱਟ ਹੁੰਦੀ ਹੈ ਔਰ ਆਪਦਾ ਦੇ ਆਵਣ ਦੀ ਖੁਸ਼ੀ ਨੂੰ ਮੈਂ ਇਸ ਤੋਂ ਵੱਧ ਮੰਗਦਾ। ਹੁਣ ਮੈਂ ਅਗਰ ਇਹਨੂੰ ਈਦ ਆਖ ਛੋੜਾਂ ਤੇ ਆਪਦਾ ਦੀ ਆਵਣ ਦੀ ਇਸ ਖੁਸ਼ੀ ਨੂੰ ਮੈਂ ਘਟਾਵਾਂ ਕਿਉਂ? ਮੇਰਾ ਇਮਾਨ ਤੇ ਮੇਰਾ ਅਕੀਦਾ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ। ਮੈਂ ਕਿਹਾ ਅਕਬੇ ਅਹਲੇ ਸੁਨਤ ਦੇ ਉਪਰ ਸਰਕਾਰ ਦੇ ਇਸ਼ਕੋ ਮੁਹੱਬਤ ਨੂੰ ਵੇਖ ਕੇ ਚੱਲਦਾ ਹੈ, ਆਕਾ ਦੀ ਅਕੀਦਤ ਦੇ ਨਾਲ ਵਾਪਰ ਹੈ, ਆਕਾ ਦੀ ਅਕੀਦਤ ਦੇ ਨਾਲ ਇਹ ਜਨਾਬ ਜੀ ਬਿਲਕੁਲ ਸਰਕਾਰ ਦੀ ਅਕੀਦਤ ਤੇ ਉਲਫਤ ਦਾ ਖਿਆਲ ਰੱਖ ਕੇ ਚੱਲਦਾ ਹੈ। ਮੈਂ ਕਿਹਾ ਮੇਰੇ ਅਕਾਬਿਰ ਨੇ ਮੈਨੂੰ ਸਮਝਾਇਆ ਹੈ ਕਿ ਪੁੱਤਰ ਈਦ ਨਾ ਆਖੀ ਇਸ ਵਾਸਤੇ ਕਿ ਈਦ ਦੀ ਖੁਸ਼ੀ ਘੱਟ ਹੁੰਦੀ ਹੈ ਔਰ ਜਿਸ ਗੇੜੀ ਵਿੱਚ ਆਕਾ ਤਸ਼ਰੀਫ ਲਾਇਆ ਹੈ, ਮੈਂ ਆਖਦਾ ਅੱਲਾ ਦੇ ਖੁਸ਼ੀ ਦੀ ਪੱਟਾ ਖੁਸ਼ੀ ਬਿਖੇਰੀ ਉਸ ਦਿਨ ਨੇ। ਮੈਂ ਕਿਹਾ ਹੋਰ ਸੁਣ, ਮੇਰਾ ਦਿਲ ਹੀ ਆਖ ਰਿਹਾ ਯਾਰ ਵੱਲ ਵੀ ਤੂੰ ਹਰ ਗੱਲ ਕਰੋੜ ਕੇ ਸਖੀ ਹੋਈ ਨਾ ਯਾਰ, ਭਾਈ ਤਾਂ ਮੇਰੀ ਵੀ ਮੰਨ ਲੈ। ਮੈਂ ਕਿਹਾ ਬੜਾ ਤੂੰ ਮੇਰਾ ਫਿਰਾਰ, ਤੂੰ ਮੇਰਾ ਫੇਰੀ ਤੇ ਦੋਸਤ ਹੈ, ਦੋਸਤਾਂ ਦੀਆਂ ਗੱਲਾਂ ਬੰਦਾ ਮੰਨ ਲੈਂਦਾ ਹੈ ਪਰ ਅੰਦਰ ਦਲੀਲ ਨਾਲ ਹੈ। ਅਗਰ ਗੱਲਾਂ ਮੇਰੀਆਂ ਠੀਕ ਹੋਵੇ ਪਰ ਗੱਲ ਮੇਰੀ ਮੰਨ ਲੈ, ਅਗਰ ਗੱਲ ਤੇਰੀ ਠੀਕ ਹੋਵੇ ਪਰ ਮੈਂ ਮੰਨ ਲਈ ਸਾਂ। ਅੱਛਾ ਆ ਯਾਰ ਇੱਕ ਹੋਰ ਕਰੀਏ, ਸਰਕਾਰ ਆਲਮ ਰਹਿਮਤ ਕੌਣੋ ਮਕਾਂ ਸਰਵਰੇ ਦੋ ਜਹਾਂ ਸੱਲੱਲਾਹੁ ਅਲੈਹਿ ਵਸੱਲਮ ਦੀ ਆਮਦ ਤੇ ਝੰਡੇ ਤਲਾ ਜਾਣਾ। ਜਿਬਰੀਲ ਨੂੰ ਤੂੰ ਨਹੀਂ ਵੇਖਿਆ? ਜਿਬਰੀਲ ਨੇ ਝੰਡਾ ਮਸ਼ਰਕ ਵਿੱਚ ਲਾਇਆ, ਜਿਬਰੀਲ ਨੇ ਝੰਡਾ ਮਗਰਬ ਵਿੱਚ ਲਾਇਆ, ਜਿਬਰੀਲ ਨੇ ਝੰਡਾ ਬੈਤੁੱਲਾ ਤੇ ਲਾਇਆ ਤੇ ਤੂੰ ਵੀ ਲਾ ਜਾ। ਮੈਂ ਕਿਹਾ ਇੱਕ ਗੱਲ ਤੇ ਮੈਨੂੰ ਦੱਸ, ਜਿਬਰੀਲ ਨੇ ਝੰਡਾ ਮਸ਼ਰਕ ਵਿੱਚ ਲਾਇਆ, ਜਿਬਰੀਲ ਨੇ ਝੰਡਾ ਮਗਰਬ ਵਿੱਚ ਲਾਇਆ, ਜਿਬਰੀਲ ਨੇ ਝੰਡਾ ਬੈਤੁੱਲਾ ਚਲਾਇਆ, ਬੈਤੁੱਲਾ ਦੀ ਛੱਤ ਤੇ ਝੰਡਾ ਗਾੜ ਦਿੱਤਾ। ਮੈਂ ਕਿਹਾ ਮੈਨੂੰ ਤੂੰ ਦੱਸਣਾ, ਤੇਰੇ ਘਰ ਦੇ ਤਾਂ ਝੰਡਾ ਜਿਬਰੀਲ ਨੇ ਨਹੀਂ ਲਾਇਆ? ਨਹੀਂ ਨਹੀਂ, ਮੇਰੇ ਕੋਈ ਨਹੀਂ ਲਾਇਆ। ਮੈਂ ਕਿਹਾ ਦਲੀਲ ਮੈਨੂੰ ਦੱਸਣਾ, ਝੰਡਾ ਬੈਤੁੱਲਾ ਤੇ ਲੱਗਦਾ ਹੈ ਤੇ ਤੂੰ ਝੰਡਾ ਘਰ ਤੇ ਨਹੀਂ ਲੈ, ਤੂੰ ਵੀ ਬੈਤੁੱਲਾ ਤੇ ਲਾ, ਬਸ ਤਾਂ ਤੇਰੀ ਦਲੀਲ ਨੂੰ ਮੈਂ ਮੰਨਣਾ। ਮੈਂ ਆਖਿਆ ਮੌਲਵੀ ਦਲੀਲ ਤਾਂ ਦਿੰਦਾ ਪਰ ਆਪਣੀ ਦਲੀਲ ਨੂੰ ਸਮਝੇਗਾ ਨੀ। ਇੱਕ ਮੌਲਵੀ ਦਲੀਲ ਦੇਵਾਂ ਲੱਗਾ, ਅਗਰ ਮੌਲਵੀ ਸਾਹਿਬ ਅੱਲਾਹ ਦੇ ਗੈਰ ਤੋਂ ਮਦਦ ਮੰਗੇ ਗਏ ਸੀ। ਮੈਂ ਆਖਿਆ ਯਾਰ ਕਿਵੇਂ? ਉਸ ਆਖਿਆ ਕੁਰਾਨ ਤੂੰ ਦਲੀਲ ਦੇ ਸਾਂ। ਮੈਂ ਆਖਿਆ ਦਲੀਲ ਪੜ, ਅਗਰ ਵਰਫਾ ਅਬਵਈ ਹੈ ਅਲਲ ਅਰਸ਼ ਵਖਰੂ ਲਹੂ ਸੁਜਦਾ। ਹਜ਼ਰਤ ਯਾਕੂਬ ਅਲੈਹ ਸਲਾਮ ਨੇ ਸਵਾਰੀ ਮਲਕ ਨੇ ਆਪਣੇ ਪੁੱਤਰ ਨੂੰ ਤੇ ਬਹਾਇਆ ਤੇ ਸਜਦੇ ਵਿੱਚ ਠਹਿ ਗਏ, ਆਪਣੇ ਪੁੱਤਰ ਨੂੰ ਸਜਦਾ ਪੈ ਕਰੇ ਦਿਨ ਉਹਨੇ ਵੇਖ ਤੂੰ ਪੀਰਾਂ ਨੂੰ ਸਜਦਾ ਨਹੀਂ ਕਰਨਾ ਚਾਹੀਦਾ ਤੇ ਇੱਥੇ ਤੇ ਭਾਈ ਸਜਦਾ ਹੁੰਦਾ ਵੀ ਹੈ। ਮੈਂ ਕਿਹਾ ਬਾਬਾ ਤੇਰੀ ਦਲੀਲ ਚਸਤੀ ਕਾਹਲੀ, ਤੇਰੀ ਦਲੀਲ ਤੇਰੇ ਅਕੀਦੇ ਤੇ ਫਿੱਟ ਨਹੀਂ ਹੁੰਦੀ। ਉਸ ਆਖਿਆ ਕਿਵੇਂ ਪੁੱਤਰ ਫਿੱਟ ਨਹੀਂ ਹੁੰਦੀ? ਮੈਂ ਆਖਿਆ ਦਲੀਲ ਦੇਣਾ ਕਿ ਪਿਓ ਤੇ ਮਾਂ ਸਜਦਾ ਪੁੱਤਰ ਨੂੰ ਪੈ ਕਰ ਦੇਣ ਤੇ ਤੂੰ ਸਜਦਾ ਮੁਰੀਦ ਪੀਰ ਨੂੰ ਕਰਨਾ, ਤੇਰੀ ਦਲੀਲ ਪੁੱਠੀ ਹੈ ਜਾਂ ਤੇਰਾ ਅਕੀਦਾ? ਚੌਧਰੀ ਜੀ ਉਸ ਕੀ ਗੱਲ ਹੈ?
ਉਹਦਾ ਕਿ ਇਹ ਸੌਦਾ ਮਨਜ਼ੂਰ ਕੋਈ ਨਹੀਂ। ਉਹਦਾ ਕਿ ਕਿਉਂ? ਉਹਦਾ ਕਿ ਗੱਲ ਇਹ ਦੁੱਧ ਦਾ ਮਾਂ ਨੂੰ ਯਾਦ ਕਰੇ, ਇਸ ਮਾਂ ਪੁੱਤਰ ਦੀ ਬੋਲੀ ਕਰਵਾ ਦੇ। ਸਾਰੀਆਂ ਗੱਲਾਂ ਤੇਰੀਆਂ ਨੇ, ਚਲੋ ਭਾਈ ਮੇਰੀ ਵੀ ਸੁਣ ਲੈ। ਮੈਂ ਆਖਿਆ ਅੱਛਾ ਤੂੰ ਸੁਣਾ। ਉਸ ਆਖਿਆ ਦਲੀਲ ਮੈਂ ਦਿੱਤੀ ਹੈ ਕਿ ਹਜ਼ਰਤ ਦੇ ਯਾਕੂਬ ਅਲੈਹ ਸਲਾਮ ਤੇ ਉਹਨਾਂ ਦੀ ਸਵਾਣੀ ਨੇ ਸੈਂਦਾ ਪੁੱਤਰ ਨੂੰ ਕੀਤਾ। ਮੈਂ ਆਖਿਆ ਤੇਰੀ ਦਲੀਲ ਤੂੰ ਸਾਬਿਤ ਹੋਇਆ, ਮੁਰੀਦ ਸੈਂਦਾ ਪੀਰ ਨੂੰ ਨਹੀਂ ਬਲਕਿ ਪੀਰ ਸੈਂਦਾ ਮੁਰੀਦ ਨੂੰ ਕਰੇ। ਉਹਨਾਂ ਨੇ ਆਖਿਆ ਕੁਰਾਨ ਤੂੰ ਸਾਬਿਤ ਹੁੰਦਾ ਹੈ, ਪਿਓ ਸਜਦਾ ਪੁੱਤਰ ਨੂੰ ਕਰਦਾ ਹੈ, ਮਾਂ ਸਜਦਾ ਪੁੱਤਰ ਨੂੰ ਪਈ ਕਰਦੀ ਹੈ, ਤੇ ਹੁਣ ਪੀਰ ਸਜਦਾ ਮੁਰੀਦ ਨੂੰ ਕਰ ਸੀ। ਹੁਣ ਜ਼ਮਾਨਾ ਬਦਲ ਗਿਆ। ਇੱਕ ਬੰਦਾ ਮੈਨੂੰ ਆਖਣਗਾ ਮੌਲਵੀ ਜੀ ਤੂੰ ਵੱਡਾ ਮੁਨਾਜ਼ਰ ਬਣਨਾ। ਮੈਂ ਕਿ ਨਹੀਂ ਨਹੀਂ ਯਾਰ, ਮੈਂ ਤਾਂ ਇੰਨੀ ਛੋਟਾ ਜਿਹਾ ਮੌਲਵੀ ਹਾਂ, ਮੇਰੇ ਕੋਲ ਇੰਨੀਆਂ ਦਲੀਲਾਂ ਕੋਈ ਨੀ। ਉਹ ਸਕਿਆ ਬਸ ਤੂੰ ਕਿਉਂ ਆਵਾ, ਅੱਲਾ ਤੂੰ ਇਲਾਵਾ ਕਹਿ, ਤੂੰ ਮਦਦ ਨਹੀਂ ਮੰਗਣੀ ਚਾਹੀਦੀ। ਮੈਂ ਕਿਹਾ ਅੱਛਾ ਚਾਚਾ ਦਲੀਲ ਤਾਂ ਦੇ ਜਾ, ਤੇਰੀ ਦਲੀਲ ਕੰਮ ਦੀ ਹੋਈ ਤਾਂ ਮਨ ਨਹੀਂ ਸਾ, ਅਗਰ ਕੰਮ ਦੀ ਨਾ ਹੋਈ ਤਾਂ ਤੂੰ ਸੋਚ ਹੋਈ। ਉਹ ਆਖਿਆ ਦਲੀਲ ਤਾਂ ਕੁਰਾਨ ਦੇ ਵਿੱਚ ਖੜੀ। ਮੈਂ ਕਿਹਾ ਪੜ੍ਹ ਕੁਰਾਨ। ਉਸ ਆਖਿਆ ਵੇਖ ਅੱਲਾ ਬਣ ਰਹਿੰਦਾ ਹੈ, ਹਜ਼ਰਤ ਈਸਾ ਅਲੈਹ ਸਲਾਮ ਨੇ ਆਖਿਆ ਮਨ ਅਨਸਾਰੀ ਇਲੱਲਾ, ਮੇਰੀ ਮਦਦ ਤੁਸਾਂ ਉਮਤੀਏ ਜੂ ਕੌਣ ਕਰੇ ਸੀ, ਤੇ ਮਦ ਉਮਤੀ ਖੜੋ ਗਏ ਕਿ ਅਸਾਂ ਤੁਹਾਡੀ ਮਦਦ ਕਰ ਸਾਂ। ਤੂੰ ਆਂਦਾ ਅੱਲਾ ਦੇ ਇਲਾਵਾ ਕਹਿ, ਤੂੰ ਮਦਦ ਨਹੀਂ ਮੰਗਣੀ ਚਾਹੀਦੀ। ਤਰੀਕੇ ਨਵੀਂ ਮਦਦ ਆਪਣੇ ਉਮਤੀ ਤੋਂ ਮੰਗਦਾ ਪਈ ਹੈ। ਮੈਂ ਕਿ ਚਾਚਾ ਤੇਰੀ ਦਲੀਲ ਪੁੱਠੀ ਹੈ ਜਾਂ ਮੇਰਾ ਅਕੀਦਾ ਪੁੱਠਾ ਹੈ? ਆਂਦਾ ਕੀ ਹੈ? ਮੈਂ ਕਿ ਨਵੀਂ ਮਦਦ ਉਮਤੀ ਤੋਂ ਮੰਗਦਾ ਹੈ, ਤੇ ਇੱਥੇ ਤੇਰਾ ਅਮਲ ਇਹ ਕਿ ਉਮਤੀ ਮਦਦ ਨਵੀਂ ਤੋਂ ਮੰਗਦਾ ਹੈ ਜਾਂ ਉਮਤੀ ਮਦਦ ਆਪਣੇ ਬਜ਼ੁਰਗ ਤੇ ਪੀਰ ਤੋਂ ਮੰਗਦਾ ਕਰਦਾ ਹੈ? ਮੈਂ ਕਿ ਤੇਰਾ ਅਕੀਦਾ ਪੁੱਠਾ ਹੈ ਜਾਂ ਦਲੀਲ ਪੁੱਠੀ ਦਿੱਤੀ? ਉਹ ਕੋਈ ਦਲੀਲ ਤਾਂ ਸਿੱਧੀ ਟੁਕੜਾ ਸ਼ਹੀਦ ਹੋਇਆ ਹੈ। ਮੈਂ ਕਿਹਾ ਜੀ ਬਿਲਕੁਲ ਕੁਤਬ ਹਦੀਸ ਦੇ ਵਿੱਚ ਆਉਂਦਾ ਹੈ, ਜਿਹੜੇ ਹਜ਼ਰਤ ਉਵੈਸੇ ਕਰਨੀ ਰਹਿਮਹੁੱਲਾ ਦੇ ਸਾਰੇ ਦਮ ਤਰੋੜ ਸਕਦੇ ਹਾਂ। ਮੈਂ ਕਿਹਾ ਬਿਲਕੁਲ ਤਰੋੜ ਸਕਦੇ ਹਾਂ। ਆਦੇ ਵੇਖੋ ਨਾ, ਜਿਹੜਾ ਕਾਫਰਾਂ ਜ਼ੁਲਮ ਕੀਤਾ ਰਸੂਲ ਪਾਕ ਸੱਲੱਲਾਹੁ ਅਲੈਹਿ ਵਸੱਲਮ ਤੇ, ਉਹ ਥੋੜਾ ਜਿਹਾ ਹੈ, ਤੇ ਹਜ਼ਰਤ ਉਵੈਸ ਕਰਨੀ ਨੇ ਆਪਣੇ ਉੱਤੇ ਉਹ ਉਸੇ ਜ਼ੁਲਮ ਦੀ ਨਕਲ ਕਰਕੇ ਸਾਰੇ ਦਮ ਤਰੋੜ ਸਕਦੇ। ਤੇ ਆਸਾ ਇਹ ਆਉਂਦਾ ਹੈ ਕਿ ਜਿਹੜਾ ਯਜ਼ੀਦੀ ਫੌਜੀਆਂ ਨੇ ਹਜ਼ਰਤ ਹੁਸੈਨ ਪਾਕ ਤੇ ਜ਼ੁਲਮ ਕੀਤਾ ਹੈ, ਅਸਾਂ ਵੀ ਮਾਤਮ ਉਸ ਜ਼ੁਲਮ ਦੀ ਨਕਲ ਕਰਦੇ ਹੈ। ਮੈਂ ਆਖਿਆ ਤੇਰੀ ਦਲੀਲ ਪੁੱਠੀ ਹੈ ਜਾਂ ਤੇਰਾ ਅਕੀਦਾ ਪੁੱਠਾ ਹੈ? ਆਦਾ ਉਹ ਕਿਵੇਂ? ਮੈਂ ਆਖਿਆ ਇਸ ਤਰ੍ਹਾਂ ਦਲੀਲ ਨੇ ਦਲੀਲ ਦਿੱਤੀ ਹੈ ਕਿ ਰਸੂਲ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੇ ਦੰਦਾਦੇ ਮੁਬਾਰਕ ਸ਼ਹੀਦ ਹੋਇਆ। ਆਦਾ ਬਿਲਕੁਲ। ਮੈਂ ਆਖਿਆ ਹਜ਼ਰਤ ਉਵੈਸ ਕਰਨੀ ਨੇ ਦੰਦ ਸਾਰੇ ਤਰੋੜ ਸਕਦੇ ਹਾਂ, ਉੱਥੇ ਦੰਦਾਦੇ ਮੁਬਾਰਕ ਦਾ ਟੁਕੜਾ ਸ਼ਹੀਦ ਹੁੰਦਾ ਹੈ, ਇੱਥੇ ਸਾਰੇ ਦੰਦ ਸ਼ਹੀਦ ਹੋਣੇ ਪਏ। ਤੇ ਦੂਜੇ ਕਰਨਾ ਹਜ਼ਰਤ ਹੁਸੈਨ ਪਾਕ ਤੇ ਜ਼ੁਲਮ ਹੋਇਆ ਔਰ ਉਹਨਾਂ ਦੀ ਇਹ ਯਜ਼ੀਦੀਆਂ ਨੇ ਗਰਦਨ ਅਲੱਗ ਕਰ ਛੋੜੀ ਹੈ। ਤੇ ਮੈਂ ਆਖਿਆ ਤੂੰ ਦੋ ਵਾਰੀ ਨਹੀਂ ਜਿੱਤਿਆ ਕਿ ਗਾਇ ਪਾਗਲ ਦਲੀਲ ਦੇ ਮੈਂ ਉਵੈਸੇ ਕਰ ਲਿਆ ਜੀ, ਉਹਨਾਂ ਦੰਦ ਸਾਰੇ ਕੱਢ ਛੋੜਿਆ। ਤੇ ਮੈਂ ਕਿਹਾ ਹਜ਼ਰਤ ਇਮਾਮ ਪਾਕ ਤੇ ਜ਼ੁਲਮ ਹੋਇਆ, ਉਹਨਾਂ ਦੀ ਗਰਦਨ ਕੱਟੀ ਗਈ ਤੇ ਤੇਰਾ ਕੀ ਮਾਮਲਾ? ਅਗਰ ਉਹਨਾਂ ਦੀ ਗਰਦਨ ਕੱਟੀ ਗਈ ਤੇ ਤੇਰੀ ਵੀ ਗਰਦਨ ਕੱਟੀਵੇ ਹਾਂ, ਤੂੰ ਸ਼ਰਮੀਆ ਮਰੇਦਾ ਮਰੇਦਾ ਆਪਣੀ ਬੀਜੀ ਤੇ ਵੀ ਫੇਰਿਆ, ਚੰਗੀ ਤਰ੍ਹਾਂ ਰੱਖੇ ਤੇ ਫੇਰਿਆ ਹੱਥ ਮੈਂ
ਤਾਂ ਇਹਦੀ ਦਲੀਲ ਠੀਕ ਹੈ, ਲੇਕਿਨ ਤੂੰ ਕੀਤਾ ਕੁਝ ਨਹੀਂ, ਤੂੰ ਹੱਥ ਇੰਜ ਮਾਰੇ ਵੀ ਤੇ ਤੁਰਿਆ ਹੋਈ ਨਾ ਮੈਂ ਅਸਲ ਤੇਰੀ ਦਲੀਲ ਨਹੀਂ ਮੈਂ ਕਿਆ ਸਮਝਾਂਦੀ ਭਾਈ ਚੁੱਪ ਕਰ ਗਏ ਬਾਦਸ਼ਾਹ ਆਖਣ ਲੱਗਾ ਯਾਰ ਜਵਾਬ ਦਿਓ ਦੇਂਦੇ ਕਿਉਂ ਨੇ ਇਹ ਮੌਲਵੀ ਇਹਦੇ ਗੁਰੂ
آئے بیٹھے تو گلا کا جواب کوئی نہیں. اس ویلے وہ آخر لگے بادشاہ سلامت ایرانیا گلا پوچھیا نہیں ساری سمجھ چ کوئی نہیں پیا پیا اصا کی جواب دئیے. میں آخیا ویک لا کافر دیوبند عشق سے محبت نو تا ویک لا یہ چیک کر لا اس نو سمجھ لا. میں آخیا یار رسول پاک صلی اللہ علیہ وسلم دے روزے دے نال پیار نے یہ سفر کر کے بن کے بچاو نہیں تے تو اٹھے کاغذوں کا بنا کے پاڑی بیٹھا ہے تروڑی بیٹھا ہے لکڑی دا بڑا کے تروڑ چھوڑی گتے دا بڑا کے وہ پاٹی ہے. میں کہ کو تو کیک دا بڑا کے دے کھا گیا ہے. میں کہ یار میرا عشق تو اس نو گوارا نہیں کرتا. سوائے ابلیس کے جہاں میں سبھی تو خوشیاں منا رہے ہیں اگر تندیوں کا میں تیرو شیطان آخسا میں تیرو ابلیس آخسا میں تیرو خناس آخسا. میں کہ یار مہربانی کر کو فتوا ہولا رکھ وہ سکر نہیں نہیں فتوا عشق کے عقیدت کی بنیاد تے تو حضور دے جلوس وچ نہ وجے تے میں تینو کیویں عاشق بننا. میں کہ بابا کوئی تھوڑا جیا میٹھا کٹ رکھ وہ سکر نہیں نہیں. میں کہ کوئی مرچا تیز دے نراڑیوں گھٹ کر کے چلو باجیے تو نہ کہ نہیں نہ بس ڈھیر کھا لے. میں کہ چلو جان لیو بس مائیں کیے میں تو پہلی بار آیا بس پتہ آسر واسا پرانے عامل گلاتیاں مرچا کھا گٹیے کرو جلوس ہندوستان کی سر زمین تے نکلے او 1931 دے وچ نکلے کتاب تنا سیرت انوار مظہریہ ہے مفتی مظہر اللہ شاہ دہلوی نے اس روز رو کٹایا ہے مولوی نعیم نعیم الدین مراد آبادی دی قیادت دے وچ نکلے ہیں. میں کہ میں دسنا مولوی احمد رضا خان قدر فوت ہوندا پیا اج 1931 وچ فوت تے ہوندا. میں کہ ہن میں دس اے جلوس او دے فوت ہون تو 10 سال بعد نکلے نکلے 10 سال بعد ہے. میں کہ بس ایک گل میں سمجھا چھا اگر جلوس 10 سال بعد نکلے او دے موت ہون تو بس کیوں جلوس وچ کوئی نہیں گیا اے کوئی نہیں گیا. میں کہ بس ویکھ تے میں اگیا کیا ہے بچہ گھٹ رکھی تے تو کوئی نہیں رکھیا. اور اگر میں نہ ونجا تو میں ابلیس آنا ہے احمد رضا نہ ونجے تو او امام آنا ہے یا میں ہی اٹھے لے میں یا او میرے نال میری
ਜ਼ਕਰੀਆ ਫਤੁਲਾ ਲੈ ਪਰਮੇਸ਼ਰ ਮੈਂ ਇੱਕ ਗੱਲ ਪੱਥਰੀ ਨੂੰ ਵੀ ਆਖਦਾ ਮੈਂ ਆਖਦਾ ਮੇਰਾ ਦੋਸਤ ਤੂੰ ਬੜਾ ਚੰਗਾ ਬੰਦਾ ਹੋ ਸਕਦਾ ਹੈ ਲੇਕਿਨ ਨਬੀ ਦੀ ਹਦੀਸ ਨੂੰ ਆਪਣੀ ਅਕਲ ਦੇ ਤੌਰ ਤੇ ਮੌਲਾਨਾ ਜ਼ਕਰੀਆ ਰਹਿਮਤੁਲਾਹ ਨੂੰ ਵੇਖਣਾ ਹਜ਼ਰਤ ਫਰਮਾਇਦੇ ਨੇ ਮੈਂ 50 ਸਾਲ ਤੋਂ ਗਾਲੀ ਪੜਾਈ ਹੈ ਲੇਕਿਨ ਅਗਰ ਕੋਈ ਹਦੀਸ ਸਮਝ ਨਾ ਆਵੇ ਮੈਂ ਆਖਦਾ ਜ਼ਕਰੀਆ ਤੇਰੀ ਅਕਲ ਛੋਟੀ ਹੈ ਨਬੀ ਦੀ ਬਾਤ ਬੁਲੰਦ ਵਾਲਾ ਹੈ ਇਸ ਵਕਤ ਤੇਰੇ ਜ਼ਿਹਨ ਦੇ ਵਿੱਚ ਨਹੀਂ ਪਿਆਂਦੀ ਹਜ਼ਰਤ ਫਰਮਾਇਦੇ ਮੇਰੀ ਛੋਟੀ ਜਿਹੀ ਬੱਚੀ ਹੈ ਮੈਂ ਉਹਨੂੰ ਪੜ੍ਹੇਗਾ ਅਲਿਮ ਬਾ ਤਾ ਖਾ ਜੀ ਉਹ ਮੇਰੀ ਬੱਚੀ ਮੈਨੂੰ ਪੁੱਛਦੀ ਅੱਬਾ ਜੀ ਅਲਿਮ ਸਿੱਧਾ ਕਿਉਂ ਕਰੋ ਤੋਇਆ ਐਂ ਡੱਠ ਹੋਇਆ ਕਿਉਂ ਨਹੀਂ ਅੱਬਾ ਜੀ ਬੇ ਦੇ ਤੱਲੇ ਲੁੱਟਾ ਕਿਉਂ ਹੈ ਬੇ ਪੁੱਠਾ ਕਿਉਂ ਨਹੀਂ ਪਿਆ ਬੇ ਦੇ ਦੋ ਗੁੱਟੇ ਕੁੱਤਾ ਕਿਉਂ ਹੈ ਤੇ ਦੇ ਉੱਤੂ ਕਿਉਂ ਲੁੱਟੇ ਤੇ ਦੇ ਤੱਲੇ ਲੁੱਟੇ ਕਿਉਂ ਨਹੀਂ ਹੈ ਅੱਬਾ ਜੀ ਸੇ ਦੇ ਉੱਤੇ ਕਾਇਆ ਉੱਤੇ ਕਿਉਂ ਪੈ ਅੱਬਾ ਜੀ ਜੀਵ ਦੇ ਵਿੱਚ ਕਿਉਂ ਲੁੱਟਾ ਕਰੋਦਾ ਹੈ ਤੇ ਮੈਂ ਉਹਨਾਂ ਨਾਲ ਮੇਰਾ ਪੁੱਤਰ ਤੂੰ ਛੋਟੀ ਹੈ ਕਿਸੇ ਵੇਲੇ ਤੂੰ ਵੱਡੀ ਹੋ ਵੈਸੇ ਤੈਨੂੰ ਸਮਝ ਆਵੇ ਜੀ ਅਜਾ ਤੇਰੀ ਅਕਲ ਛੋਟੀ ਹੈ ਮੈਂ ਮੇਰਾ ਵਿਆਹ ਨਾਰਾਜ਼ ਨਾ ਵੀ ਪਿਆ ਮੈਂ ਗੱਲ ਤੇਰੇ ਪਤੇ ਵਾਸਤੇ ਕਰਨ ਦਾ ਅਗਰ ਸਰਕਾਰ ਦੀ ਹਦੀਸ ਸਮਝ ਨਾ ਆਵੇ ਉਹਨੂੰ ਮਨ ਸਹੀ ਲੇਕਿਨ ਇਹ ਸਮਝ ਮੇਰੀ ਅਕਲ ਛੋਟੀ ਕੂੜੀ ਹਾਂ ਆਪਣੀ ਹੈਸੀਅਤ ਕਾਇਮ ਤੇ ਉਹ ਬਜ਼ੁਰਗ ਦਾ ਲਾਲ ਚੱਕਰ ਲਾਇਆ ਉਹ ਬੰਦਾ ਕੋਈ ਆਪਣਾ ਦਿਮਾਗ ਤਾਂ ਵੇਖੇ ਨਾ ਚੋਖਾ ਮੇਰੇ ਦਿਮਾਗ ਵੇਖ ਕੇ ਜਵਾਬ ਦੇ ਵੱਧ ਬੰਦਾ ਗੱਲ ਕਰੇ ਖੈਰ ਤਵੱਜੋ ਰੱਖੋ ਮੈਂ ਗੋਪਤੀ ਸਾਹਿਬ ਦੇ ਉਹ ਨਾਮ ਨਹੀਂ ਇਹ ਕੱਚ ਕਰ ਸੁਣਿਆ ਪਰ ਮੈਂ ਆਪਣੀ ਗੱਲ ਕਰਾਂ ਮੈਂ ਅਨਫਿਆ ਕਰਦਾ ਹਾਂ ਮੈਂ ਦਲੀਲ ਫਜ਼ਾਇਲੇ ਆਮਾਲ ਤੋਂ ਦੇਵਣ ਲੱਗਾ ਹਜ਼ਰਤ ਦੇ ਰਸੂਲ ਪਾਕ ਸੱਲੱਲਾਹੁ ਅਲੈਹਿ ਵਸੱਲਮ ਫਰਮਾਇਦੇ ਕੁਲ ਰਕੁ ਆਇਨੀ ਬਿਸਰਾਤੇ ਨਮਾਜ਼ ਮੇਰੀ ਅੱਖਾਂ ਦੀ ਠੰਡਾ ਕਰੇ ਬਲਕਿ ਆਪ ਦਾ ਮਸਕਨ ਤੇ ਮਰਕਜ਼ ਮੁਬਾਰਕ ਉਹ ਮਦੀਨਾ ਪਾਕ ਦੀ ਸਰਜ਼ਮੀਨ ਹੈ ਰੋਜ਼ਾ ਪਾਕ ਦੇ ਵਿੱਚ ਆਪ ਦਫ਼ਨ ਹੈ ਨਮਾਜ਼ ਦਾ ਇਹ ਪੱਖਾ ਇਹ ਪੜਦਾ ਕਰੋਦਾ ਇਹ ਜਿੰਦਾ ਵਾਲਾ ਇਹ ਪੜਦਾ ਕਰੋਦਾ ਹੈ ਇਹ ਮੀਆਂ ਪੱਖਾ ਦੀ ਸਰਜ਼ਮੀਨ ਤੇ ਨਮਾਜ਼ ਪੜੇ ਤੇ ਸਰਕਾਰ ਦੀ ਅੱਖੀ ਕਿਵੇਂ ਫੜ ਗਈਆਂ ਜਾਂ ਅਕੀਦਾ ਮਰਵਾਂ ਕਿ ਆਪ ਤਾਂ ਹਰ ਜਾਂ ਤੇ ਵੇਖ ਰਹੇ ਜਾਂ ਅਕੀਦਾ ਮੁਰਮਨ ਦਾ ਦੇਵਤ ਇਸ ਹਦੀਸ ਨੂੰ ਛੋੜ ਦੇ ਮੈਂ ਕਿਹਾ ਨਹੀਂ ਨਹੀਂ ਨਾ ਮੈਂ ਅਕੀਦਾ ਛੋੜਨੇ ਨਾ ਮੈਂ ਹਦੀਸ ਛੋੜਨੀ ਹੈ ਪਰ ਆਪਣੀ ਅਕਲ ਦਾ ਥੋੜ੍ਹਾ ਜਿਹਾ ਇਲਾਜ ਕਰਕੇ ਮੇਰੀ ਗੱਲ ਸੁਣਦਾ ਜਾਵੇ ਮੈਂ ਕਿਹਾ ਅਗਰ ਤੇਰੇ ਕੋਲ ਅਲਹਾਬੀ ਨੇ ਫਤਾਵਾ ਹੋਵੇ ਤਾਂ ਚੰਗੀ ਗੱਲ ਹੈ ਨਹੀਂ ਤਾਂ ਮੁਫਤੀ ਸਾਹਿਬ ਦੇ ਕਦਮਾਂ ਚ ਪਾ ਕੇ ਕਿਤਾਬ ਪੜ੍ਹ ਲਈ ਮੈਨੂੰ ਸਮਝ ਨਾ ਆਵੇ ਸੀ
پاک صلی اللہ علیہ وسلم فرمائیں گے من احب سنتی فقط احبنی، یہ میری سنت کے نال محبت کرے سی کو میں
رحمت دو جہاں صلی اللہ علیہ وسلم دی سیرت دا آخری قربان عرض کرن لگا میں کہ میلاد بھی آقا دی سیرت دے وچ ہے حسن و جمال بھی آقا دی سیرت دے وچ ہے سرکار دو عالم دی محبت دی سیرت دے وچ ہے آپ دے آمد دا مقصود دی سیرت دے وچ ہے اور میں آخری گل کرن لگا تواڈے تے میرے واسطے اصول زندگی دا اے ہے رسول پاک صلی اللہ علیہ وسلم دی سیرت دا آخری پہلو عرض کرن لگا آپ نے دین چا کے صحابہ جو بھی ایک پاس ہو رہا ہے سبحان اللہ دین سے چاہتا ہے جو رب نے میرے سینے منتقل کیتا ہے میں سارا ابو بکر کے سینے منتقل کروں گا یہ دین کتنے منتقل ہوا ہے صحابہ دے اندر اور میں کیا تواڈے کو پوچھنا دین منتقل صحابہ میں ہوا ہے صحابہ کو حضور میں پیشوا بنایا ہے صحابہ کو حضور نے مقتدا بنایا ہے صحابہ کو حضور پر نور صلی اللہ علیہ وسلم نے امت کا رہنما بنایا ہے اور کی کرنا ہے اپنے رہنما کو دیکھنا ہے یعنی دیکھنا ہے کہ ساڈا رہنما کرے کام تے اثر بھی بولو کرتے تے ساڈا رہنما نہ کرے تا اثر چھوڑے گھر بنتا بھی ہے اس سے یاری کا ختم دیوایا تو وہ تو سانکا لے گیا کھیر دیا جا کے وہ کیوں ختم ہوئے جناب چھوڑے اس کا کل خاتی ایک پڑی ہے ایک بہو ہوتا ہے جنہیں برات کا سامان لے گئی ہے میں کیا مولوی جی دیپ پر نام لیا یا کتنا سامان یہاں میں کل لے گئی ہے مولوی ادا تیو کی پتا اس جس کا تیو کی پتا میں کیا واقعہ اس جس نہ حلوے دا ذائقہ میں جاننا نہ یاری کے خالص دم دی کھیر دا ذائقہ میں نہیں پتا ہے اس وقت کہ میں کھاتی یا نہیں خالص تو دی کھیر ہوگی خالص سانو تا خالص نہیں جلتا پانی جانا لیکن باپا جی نو دنیا خالص تو دے اس دی بڑی دی یہ کھیر تے مولوی دی ایک دو آن دی یہ سان ہے تے بات بات تا پھر کمال نہیں ہوئی آئے آئے حلوہ دیشی گیو دا سواد آئے بڑی خوبصورت سجی ہوئی ہو بندے کا ہر میرے وقت رٹتا ہے کہ یار ہر آئی ہوئی ہو کرنا تو چھوڑ پھر وہ ویکھن جن میں یہاں ہے کام ہے تو پھر
ਰਹਿੰਦੇ ਹਨ। ਅੱਜ ਇਸ ਦੀਨ ਦਾ ਕੰਮ ਮੈਂ ਤਾਂ ਕੀਤਾ, ਦੀਨ ਪੜਾ ਕੇ ਸਮਝ ਕੇ ਮੈਂ ਤਾਂ ਕੀਤਾ, ਪਰ ਸਹਾਬਾ ਤੇ ਬਸ ਮੈਨੂੰ ਸੋਚਣਾ ਪਊ ਸੀ ਜਾਂ ਕੋਈ ਨਾ ਕਿ ਅੱਧਾ ਪਤਾ ਨੀ ਆਸ਼ਿਕ ਉਹ ਆ ਰਿਹਾ ਸਾ ਜਾਂ ਢੇਰ ਆਸ਼ਿਕ ਉਹ ਆ ਰਿਹਾ ਸਾ। ਲੋਕ ਆਖਣ ਸਹਾਬਾ ਦਾ ਦਾਮਨ ਛੋੜਨਾ ਕੋਈ ਰੁਕੋਗੇ ਬਾਹਰ ਜੁਰਮ ਨਹੀਂ
ਸੇਨਾ ਫਾਰੂਕ ਤੇ ਰਾਮ ਦਾ ਅਸਰ ਨਹੀਂ ਲੱਗਦਾ ਪਿਆ, ਸੇਨਾ ਉਸਮਾਨ ਤੇ ਰਾਮ ਦਾ ਅਸਰ ਨਹੀਂ ਲੱਗਦਾ ਪਿਆ। ਇੱਕ ਰੱਬ ਦੀ ਜਹੀਅਤ ਹੁੰਦੀ ਹੈ ਦਿਲ ਵਿੱਚ, ਇੱਕ ਉਹ ਬਾਪ ਦਾ ਖਿਆਲ ਹੁੰਦਾ ਹੈ ਕਿ ਸਰਕਾਰ ਅਸਾਂ ਨੂੰ ਛੋੜ ਕੇ ਤਸ਼ਰੀਫ ਲੈ ਗਏ, ਰਸੂਲ ਪਾਕ ਸੱਲੱਲਾਹੁ ਅਲੈਹਿ ਵਸੱਲਮ ਹੋਵੇ ਨਾ, ਕਾਇਨਾਤ ਵਿੱਚ ਬਰਕਤਾਂ ਹੋਵੇ ਨਾ, ਆਪ ਤਸ਼ਰੀਫ ਲੈ ਗਏ। ਇਹ ਖਿਆਲ ਕਰਕੇ ਬਰਾਬਰ ਕਿ ਰਸੂਲ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੀ ਜ਼ਾਤ ਤਸ਼ਰੀਫ ਲੈ ਗਏ, ਇਸ ਦੀ ਵਜ੍ਹਾ ਤੋਂ ਖਿਆਲ ਕਰੋ ਕਿ ਨਾ ਖੁਸ਼ੀ ਦਾ ਢੇਰ ਕੰਮ ਵੀ ਨਾ ਬਣਾ ਦੋ, ਇਹ ਵੀ ਨਾ ਬਣਾ ਕਰੋ। ਸਮਝ ਆ ਨਹੀਂ ਪਈ ਗੱਲ? ਹਾਂ ਬਸ ਹੋਰ ਗੱਲ ਇਹ ਕਹਿੰਦੇ ਆਪ ਕੋਲ ਵਾਪਸ ਹੋ ਰਹੀ ਕਈ ਗੱਲ ਮੈਂ